ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ 'ਤੇ। ਸੋ ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਹੈ ਜਿਹੜਾ ਇਹ ਹੁਣ ਵੀਡੀਓ ਦੇਖ ਰਹੇ ਹੋ ਮੇਰੇ ਨਾਨਕੇ ਘਰ ਦੀ। ਜੇਕਰ ਕੋਈ ਨਵੇਂ ਵਿਊਵਰ ਹੈ ਤਾਂ ਉਹਨਾਂ ਨੂੰ ਪਤਾ ਲੱਗ ਜੇ, ਇਸ ਲਈ ਮੈਂ ਦੱਸ ਰਹੀ ਹਾਂ ਜੀ। ਇਹ ਮੇਰਾ ਨਾਨਕਾ ਘਰ ਹੈ। ਜਿਹੜੇ ਮੇਰੇ ਪੁਰਾਣੇ ਵਿਊਵਰ ਹੈ, ਜਿਹੜੇ ਪਹਿਲਾਂ ਤੋਂ ਕਾਫੀ ਟਾਈਮ ਤੋਂ ਦੇਖ ਰਹੇ ਹੈ ਮੇਰੇ ਚੈਨਲ ਨੂੰ, ਸੋ ਉਹਨਾਂ ਨੂੰ ਪਤਾ ਹੋਊਗਾ ਜੀ ਵੀ ਆਪਾਂ ਮੇਰੇ ਨਾਨਕੇ ਪਿੰਡ ਆਏ ਹੋਏ ਹਾਂ। ਅਤੇ ਇੱਥੇ ਮੈਂ ਕਾफ़ੀ ਜ਼ਿਆਦਾ ਬਲੌਗ ਹੈ ਜਿਹੜੇ ਸ਼ੂਟ ਕੀਤੇ ਅਤੇ ਤੁਹਾਡੇ ਨਾਲ ਸ਼ੇਅਰ ਕੀਤੇ। ਪਰ ਮੈਂ ਹੁਣ ਆਪਣੇ ਜਿਹੜਾ ਘਰ ਹੈ ਵਾਪਸ ਆ ਗਈ ਸੀ ਇੱਥੋਂ। ਇੱਧਰ ਸੁਬਾਹ ਦਾ ਟਾਈਮ ਸੀਗਾ, ਜਿਹੜਾ ਅਰਲੀ ਮੋਰਨਿੰਗ ਰੂਟੀਨ ਹੈ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਜੇਕਰ ਤੁਸੀਂ ਨਹੀਂ ਦੇਖਿਆ ਤਾਂ ਤੁਸੀਂ ਹੈ ਜਿਹੜਾ ਦੇਖ ਸਕਦੇ ਹੋ ਮੇਰੇ ਚੈਨਲ 'ਤੇ ਜਾ ਕੇ। ਸ਼ਾਇਦ 2 ਦਿਨ ਪਹਿਲਾਂ ਹੀ ਵੀਡੀਓ ਪਾਈ ਹੈ ਜੀ ਉਹ। ਅਤੇ ਹੁਣ ਜਿਹੜਾ ਟਾਈਮ ਸੀਗਾ 7 ਕੁ ਵਜੇ ਦਾ, ਤਕਰੀਬਨ ਮੈਨੂੰ ਲੱਗਦਾ 7 ਸਵਾ 7 ਦਾ ਟਾਈਮ ਸੀਗਾ। ਪੂਰਾ ਜਿਹੜਾ ਦਿਨ ਹੈ, ਜਿਵੇਂ ਆਪਾਂ ਕਹੀਏ ਪੂਰਾ ਚਿੱਟਾ ਦਿਨ ਚੜ੍ਹ ਚੁੱਕਿਆ ਸੀਗਾ। ਅਤੇ ਇੱਧਰ ਮੈਂ ਝਾੜੂ ਲਗਾਉਂਦੀ ਸੀਗੀ। ਮੈਂ ਬੀਬੀ ਨੂੰ ਕਿਹਾ, ਬੀਬੀ ਤੂੰ ਇਹ ਝਾੜੂ ਕਿਵੇਂ ਲਗਾਉਣੀ ਹੈ ਨਾ, ਪਤਾ ਹੀ ਨਹੀਂ ਕਿਵੇਂ ਅਲੱਗ ਜਿਹੇ ਡਿਜ਼ਾਈਨ ਦਾ ਝਾੜੂ ਸੀਗਾ, ਬਹੁਤ ਜ਼ਿਆਦਾ ਹੈਵੀ ਸੀਗਾ ਚੱਕਣ ਦੇ ਵਿੱਚ। ਅਤੇ ਜਿਹੜੀ ਇਹਦੇ ਨਾਲ ਕਲੀਨਿੰਗ ਵੀ ਬਹੁਤ ਘੱਟ ਹੁੰਦੀ ਸੀਗੀ। ਬੀਬੀ ਕਹਿੰਦੀ ਮੈਂ ਸ਼ਹਿਰੋਂ ਲਿਆਂਦਾ ਸੀਗਾ, ਅਤੇ ਕਹਿੰਦੀ ਪੁੱਤ ਮੈਨੂੰ ਤਾਂ ਇੰਨਾ ਪਤਾ ਨਹੀਂ ਖਰੀਦਣ ਦਾ। ਝਾੜੂ ਝੂੜੂ ਵੈਸੇ ਬੰਦਾ ਦੁਕਾਨ ਕਹਿੰਦੇ ਝਾੜੂ ਦੇ ਦਿਓ, ਕਿਉਂਕਿ ਕਹਿੰਦੀ ਇਹ ਫਰਸ਼ 'ਤੇ ਝਾੜੂ ਲਗਾਉਣੀ ਹੁੰਦੀ। ਚਲੋ ਰੇਤਾ ਨਿਕਲ ਜਾਂਦਾ ਅੰਦਰੋਂ, ਤਾਂ ਨਹੀਂ ਤਾਂ ਬੌਂਕਰ ਹੀ ਲਗਾਉਂਦੀ ਹੈ ਬੀਬੀ। ਬਾਕੀ ਜ਼ਿਆਦਾਤਰ ਤਾਂ ਝਾੜੂ ਨਾਲ ਜਿਹੜਾ ਰੇਤਾ ਤਾਂ ਝਾੜੂ ਦੇ ਫਰਸ਼ ਤੋਂ ਨਿਕਲਦਾ ਜਦੋਂ ਇਸ ਤਰ੍ਹਾਂ ਦੀ ਫਰਸ਼ ਹੁੰਦੀ ਹੈ ਲਗਾਈ ਵੀ। ਹਾਂ ਜੇ ਇੱਟਾਂ ਦੀ ਫਰਸ਼ ਜਿੱਥੇ ਆਪਾਂ ਕਹਿੰਦੇ ਇਕੱਲਾ ਘੋਲੀਆ ਪਾ ਦਿੰਦੇ ਹਾਂ, ਉਹ ਤੋਂ ਤਾਂ ਬੌਂਕਰ ਨਾਲ ਨਿਕਲ ਜਾਂਦਾ, ਪਰ ਉਹ 'ਤੇ ਵੀ ਜ਼ਿਆਦਾ ਜੇ ਆਪਾਂ ਬੌਂਕਰ ਮਾਰਦੇ ਰਹਿੰਦੇ ਹਾਂ ਫਿਰ ਸੀਮੈਂਟ ਨਿਕਲ ਜਾਂਦਾ ਵਿੱਚੋਂ। ਅਤੇ ਵੈਸੇ ਤਾਂ ਰੋਜ਼ ਵਿਚਾਰੀ ਬੀਬੀ ਕੰਮ ਕਰਦੀ ਹੈ ਘਰ ਦਾ, ਮਾਮਾ ਅਤੇ ਬੀਬੀ ਰਲ ਕੇ ਕੰਮ ਧੰਦਾ ਘਰ ਦਾ ਕਰਦੇ ਆ। ਅਤੇ ਪਰ ਫਿਰ ਮੈਂ 1-2 ਦਿਨ ਸੀਗੀ ਅਤੇ ਫਿਰ ਮੈਂ ਤਾਂ ਕੰਮ ਕਰਾਉਣਾ ਹੀ ਸੀ ਨਾਲ। ਹੁਣ ਜਿੰਨੇ ਕੁ ਮੇਰੇ ਤੋਂ ਹੈਲਪ ਕਰਾਈ ਜਾਂਦੀ ਸੀ ਮੈਂ ਕਰਾਉਣਾ ਹੀ ਸੀ ਕੰਮ। ਅਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਝਾੜੂ ਲਗਾ ਦਿਆਂ। ਅਤੇ ਹਨੂੰਮਾਨ ਬਹੁਤ ਜ਼ਿਆਦਾ ਆ ਗਏ ਸੀਗੇ ਜੀ। ਤੁਸੀਂ ਕਹੋਗੇ ਦੀਦੀ ਹਰ ਇੱਕ ਵੀਡੀਓ ਦੇ ਵਿੱਚ ਹਨੂੰਮਾਨ ਬਸ ਇੱਥੇ ਹਨੂੰਮਾਨਾਂ ਦਾ ਮੇਲਾ ਹੀ ਲੱਗਿਆ ਹੋਇਆ ਸੀ। ਹਰਫ ਦੇਖੋ ਵਿਚਾਰਾ ਸੋਟੀ ਉਵੇਂ ਚੱਕੀ ਫਿਰਦਾ। ਸੋ ਇਹਦੀ ਪੂਰੀ ਡਿਊਟੀ ਸੀ ਬਾਕੀ ਵੀ ਇਹਨੇ ਆ ਜਿਹੜਾ ਹਨੂੰਮਾਨਾਂ ਨੂੰ ਭਜਾਉਣਾ ਗਾ। ਅਤੇ ਬੀਬੀ ਦੁੱਧ ਵਾਰ ਸਾਂਭੀ ਜਾਂਦੀ ਸੀ। ਇੱਧਰ ਬੀਬੀ ਕੱਪੜਾ ਭਾਲ ਰਹੀ ਸੀ ਛੋਟਾ ਦੁੱਧ ਢੱਕਣ ਵਾਸਤੇ। ਮਾਮੇ ਨੂੰ ਕਹੀ ਜਾਂਦੀ ਸੀਗੀ ਵੀ ਜਿਹੜਾ ਮੈਂ ਕੱਪੜਾ ਰੱਖਿਆ ਸੀ ਇੱਥੇ ਦੁੱਧ ਢੱਕਣ ਨੂੰ, ਉਹ ਤੂੰ ਕਿੱਥੇ ਰੱਖਤਾ। ਅਤੇ ਉਹ ਮਾਮਾ ਆਪਦੇ ਸਿਰਹਾਣੇ ਰੱਖੀ ਬੈਠਾ ਸੀ, ਕਾਟਨ ਦਾ ਕੱਪੜਾ ਸੀਗਾ। ਫਿਰ ਬਾਲਟੀ ਢੱਕੀ ਜਾਂਦੇ ਉਹਦੇ ਨਾਲ, ਜੇ ਆਪਾਂ ਜ਼ਿਆਦਾ ਢੱਕ ਦਿੰਦੇ ਹਾਂ ਦੁੱਧ ਫਿਰ ਗਰਮੀ 'ਚ ਖਰਾਬ ਹੋ ਜਾਂਦਾ। ਅਤੇ ਦੁੱਧ ਹੀ ਥੋੜ੍ਹਾ ਜਿਹਾ ਲੇਟ ਆਉਂਦਾ ਗਾ ਦੁੱਧ ਲੈਣ। ਅਤੇ ਬੀਬੀ ਦੇ ਵੀ ਪਹਿਲਾਂ ਤਾਂ 2 ਗਾਵਾਂ ਸੀਗੀਆਂ, ਹੁਣ 1 ਗਾਂ ਗੀ। ਅਤੇ ਬੀਬੀ ਕਰਦੀ ਹੈ ਵੀ ਸ਼ਾਮ ਵਾਲਾ ਦੁੱਧ ਫਰਿੱਜ 'ਚ ਰੱਖ ਦਿੰਦੀ ਆ, ਅਤੇ ਜਿਹੜੀ ਉਹ ਅਲੱਗ ਬਾਲਟੀ ਹੁੰਦੀ ਹੈ ਸ਼ਾਮ ਵਾਲੇ ਦੁੱਧ ਦੀ ਅਤੇ ਸੁਬਾਹ ਵਾਲੇ ਦੀ, ਫਿਰ ਉਹ ਉਵੇਂ ਜ਼ਿਕਰ ਦੁੱਧ ਨੂੰ ਦੱਸ ਦਿੰਦੇ ਆ ਵੀ ਇਹ ਬੇਹਾ ਗਾ ਸੱਜਰਾ ਦੁੱਧ ਹੈ। ਉਸ ਹਿਸਾਬ ਨਾਲ ਉਹ ਆਪੇ ਹੈ ਜਿਹੜਾ ਇੱਥੋਂ ਦੁੱਧ ਲੈ ਜਾਂਦੇ, ਬੀਬੀ ਮਿਣ ਕੇ ਰੱਖ ਦਿੰਦੀ ਆ। ਅਤੇ ਇੱਧਰ ਮੈਂ ਕਿਹਾ ਚਲੋ ਮੈਂ ਝਾੜੂ ਲਗਾ ਦਿਆਂ। ਉਹ ਕਮਰੇ 'ਚ ਮੈਂ ਕੂੜਾ ਕੱਢ ਲਿਆ ਸੀ। ਜਿਹੜੀ ਤੈਨੂੰ ਜਿੱਥੇ ਤੁਹਾਨੂੰ ਪੱਖਾ ਦਿਖ ਰਿਹਾ ਨਾ ਲੱਗਿਆ, ਉਹ ਬੈਠ ਗਿਆ ਬੀਬੀ ਕੀ ਜਿੱਥੇ ਬੈੱਡ ਰੱਖੇ ਹੋਏ ਆ। ਇੱਧਰ ਰਸੋਈ ਹੈ ਬੀਬੀ ਦੇ, ਬੀਬੀ ਨੇ ਹੁਣੇ ਬਾਰ ਲਵਾਇਆ। ਇਹ ਵੀ ਤਾਂ ਬਾਰ ਲਵਾਇਆ ਰਸੋਈ ਨੂੰ, ਵਿਚਾਰੀ ਨੇ ਲੋਹੇ ਦਾ ਬਾਰ ਲਵਾਇਆ। ਉੱਪਰ ਜਾਲੀ ਲੱਗੀ ਵੀ ਹਨੂੰਮਾਨ ਬਹੁਤ ਤੰਗ ਕਰਦੇ ਸੀਗੇ, ਕਿਉਂਕਿ ਹਨੂੰਮਾਨ ਬੀਬੀ ਦੇ ਨਾ ਪੀਪੀਆਂ 'ਚੋਂ ਗੁੜ ਵੀ ਚੱਕ ਕੇ ਲੈ ਜਾਂਦੀ ਸੀ। ਕਈ ਵਾਰ ਤਾਂ ਰੋਟੀ ਵਾਲਾ ਡੱਬਾ ਵੀ 1-2 ਵਾਰੀ ਚੱਕ ਕੇ ਲੈ ਗਏ ਸੀ, ਵਿੱਚੇ ਪੱਕੀਆਂ ਪਕਾਈਆਂ ਰੋਟੀਆਂ, ਸਬਜ਼ੀ ਚੱਕ ਕੇ ਲੈ ਜਾਂਦੇ ਆ। ਖੇਤ 'ਚ ਤਾਂ ਕੁਛ ਵੀ ਚੀਜ਼ ਨਹੀਂ ਛੱਡਦੇ ਗੇ ਕੋਈ ਵੀ। ਜਿਵੇਂ ਹੁਣ ਤੁਹਾਨੂੰ ਪਤਾ ਪਪੀਤਾ ਤਾਂ ਇੱਕ ਵੀ ਨਹੀਂ ਕਦੇ ਬੀਬੀ ਨੂੰ ਖਾਣ ਦਿੱਤਾ ਪੱਕਿਆ ਵਾ। ਬਸ ਇਸ ਤਰ੍ਹਾਂ ਹੀ ਤੰਗ ਬਹੁਤ ਕਰਦੇ ਆ। ਅੱਜ ਤਾਂ ਇਹਨਾਂ ਨੇ ਇੰਨਾ ਜ਼ਿਆਦਾ ਤੰਗ ਕਰਤਾ ਨਾ, ਇੰਨਾ ਵੱਡਾ ਬੀਬੀ ਦਾ ਨੁਕਸਾਨ ਕਰਤਾ, ਜਿਹੜਾ ਮੈਂ ਅੱਗੇ ਜਾ ਕੇ ਤੁਹਾਨੂੰ ਦੱਸਦੀ ਹਾਂ ਅਤੇ ਨਾਲੇ ਦਿਖਾਉਣੀ ਹੈ। ਅਤੇ ਬਾਕੀ ਹੋਰ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਜ਼ਰੂਰੀ ਕਰਨ ਵਾਲੀਆਂ ਨੇ ਸ਼ੇਅਰ ਕਰਦੀ ਹਾਂ ਜੀ। ਪਰ ਤੁਸੀਂ ਜਿਹੜਾ ਪਹਿਲਾਂ ਵੀਡੀਓ ਆਪਾਂ ਦੇਖ ਲੈਂਦੇ ਹਾਂ, ਤੁਸੀਂ ਵੀਡੀਓ ਦੇਖੋ। ਅਤੇ ਇੱਧਰ ਮੈਂ ਝਾੜੂ ਮੈਂ ਕਿਹਾ ਲਗਾ ਕੇ ਮੈਂ ਨਾ ਪੋਚੇ ਲਗਾਉਣੇ ਸੀਗੇ। ਮਾਮਾ ਪੋਚੇ ਲਗਾਉਂਦਾ ਹੁੰਦਾ ਵਿਚਾਰਾ, ਕਿਉਂਕਿ ਬੀਬੀ ਤੋਂ ਇੰਨਾ ਕੰਮ ਨਹੀਂ ਹੁੰਦਾ। ਪਹਿਲਾਂ ਤਾਂ ਬੀਬੀ ਹੱਥਾਂ ਨਾਲ ਨਾ ਇੱਕ ਕੱਪੜਾ ਰੱਖਿਆ ਹੋਇਆ ਸੀਗਾ, ਪੁਰਾਣਾ ਤੌਲੀਆ ਸੀਗਾ, ਵੀ ਉਹਦੇ ਨਾਲ ਵਧੀਆ ਵੀ ਉਹਨੂੰ ਨਿਚੋੜ ਕੇ ਚੰਗੀ ਤਰ੍ਹਾਂ ਪੋਚੇ ਵਧੀਆ ਲੱਗ ਜਾਂਦੇ ਆ। ਅਤੇ ਇੱਧਰ ਦੇਖੋ ਜੀ ਤੁਸੀਂ ਸਾਡਾ ਹੋ ਗਿਆ ਨੁਕਸਾਨ। ਹਾਏ ਸੱਚੀ ਵੱਟਦਾ ਟੈਂਕੀ ਦੇ ਉਤਲਾ ਢੱਕਣਾ। ਹੁਣ ਇਹ ਸਾਰੀ ਸਾਫ਼ ਕਰਕੇ ਭਰਨੀ ਪਊ ਹਨਾ। ਪੌੜੀ ਤੇ ਚੱਕ ਲੈਣੀ, ਬੁਰਸ਼ ਵਰਸ਼ ਵੀ ਕਰਦੇ ਹੁੰਦੇ, ਨਹਾਉਣੇ ਵੀ ਹੁੰਦੇ। ਅਤੇ ਦੇਖੋ ਜੀ ਵੀਡੀਓ ਤੁਸੀਂ ਦੇਖ ਲਈ, ਤੁਹਾਨੂੰ ਪਤਾ ਲੱਗ ਹੀ ਗਿਆ ਵੀ ਜਿਹੜਾ ਟੈਂਕੀ ਦਾ ਪਾਣੀ ਵਾਲੀ ਟੈਂਕੀ ਦਾ ਢੱਕਣ ਤੋੜਤਾ ਇਹਨਾਂ ਨੇ। ਅਤੇ ਉੱਪਰ ਪਾਣੀ ਵੀ ਹੈ ਜਿਹੜਾ ਜੂਠਾ ਕਰਤਾ ਵਿੱਚੋਂ। ਮੈਂ ਬੀਬੀ ਨੂੰ ਕਹੀ ਜਾਂਦੀ ਸੀ ਬੀਬੀ ਹਾਏ ਇਹਦੇ ਨਾਲ ਬੁਰਸ਼ ਵੀ ਕਰਾਂਗੇ, ਹਨੂੰਮਾਨਾਂ ਦਾ ਜੂਠਾ ਪਾਣੀ ਹੁਣ ਇਹਨੂੰ ਸਾਫ਼ ਕਰਕੇ ਭਰਨਾ ਪਊ। ਬੀਬੀ ਕਹਿੰਦੀ ਕੁਛ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਹੈ ਜੀ ਬਜ਼ੁਰਗਾਂ ਹੀ ਕਰਦੇ ਹੁੰਦੇ, ਉਹਨਾਂ ਨੂੰ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ। ਵੈਸੇ ਤਾਂ ਕੁਛ ਹੁੰਦਾ ਨਹੀਂ ਇਸ ਤਰ੍ਹਾਂ ਦਾ, ਪਰ ਆਪਣੇ ਮਨਾਂ 'ਚ ਕਈ ਵਾਰ ਇਸ ਤਰ੍ਹਾਂ ਵਹਿਮ ਹੋ ਜਾਂਦਾ ਵੀ ਹਾਏ ਉਹਨਾਂ ਨੇ ਜੂਠਾ ਕਰਤਾ, ਐਂ ਕਰਤਾ। ਅਤੇ ਇੱਧਰ ਦੇਖੋ ਜੀ ਮੈਂ ਪੌੜੀ ਚੱਕ ਕੇ ਲੈ ਕੇ ਜਾਂਦੀ ਸੀਗੀ। ਪਹਿਲਾਂ ਮੈਨੂੰ ਲੱਗਿਆ ਵੀ ਮੈਂ ਪੌੜੀ ਚੱਕ ਲੂੰਗੀ, ਕਿਉਂਕਿ ਇੱਦਾਂ ਦੇ ਕੰਮ ਕਿੰਨਾ ਟਾਈਮ ਹੋ ਗਿਆ ਨਹੀਂ ਕੀਤੇ।
ਤੇ ਇੱਧਰ ਬੀਬੀ ਪਾਣੀ ਲੈ ਕੇ ਆਈ ਸੀ, ਬਰਤਨ ਸਾਫ਼ ਕਰਨ ਨੂੰ ਪਤੀਲੇ ਦੇ ਵਿੱਚ ਤੱਤਾ ਪਾਣੀ ਪਾਉਣਾ ਸੀਗਾ। ਹੁਣ ਪੌੜੀ ਲਾ ਕੇ ਮੈਂ ਢੱਕਣ ਦਾ ਕੋਈ ਇੰਤਜ਼ਾਮ ਕਰੂੰਗੀ। ਬੀਬੀ ਕਹਿੰਦੀ ਪੁੱਤ ਤੂੰ ਹੈਗੀ ਹੈਗੀ, ਮੈਥੋਂ ਤਾਂ ਚੜਿਆ ਨਹੀਂ ਜਾਣਾ ਕੋਠੇ ਤੇ ਤੂੰ ਇਹਨੂੰ ਸੈੱਟ ਕਰ ਥੋੜਾ ਬਹੁਤਾ। ਉਹ ਗਾਨੇ ਜੀ ਲਿਆ ਕੇ ਰੱਖ ਲਓ, ਉਹ 10-20 ਰੁਪਏ ਪਿਸਤੌਲ ਦਾ ਉਹ 'ਚ ਪਾ ਕੇ ਪਟਾਕੇ ਚਲਾ ਲਿਆ ਕਰੋ। ਬੜਾ ਔਖਾ ਕਰ ਰੱਖਿਆ ਇਹਨਾਂ ਨੇ ਤਾਂ। ਪਰ ਹਟਾ ਕੇ ਉਹ ਟੈਂਕੀ ਦੇ ਫੇਰ ਚੜਿਆ ਬੈਠਾ ਉਸੇ, ਮਾਰ ਸੋਟੀ ਮਾਰ। ਤੇ ਜਦੋਂ ਬੀਬੀ ਨੇ ਇਹ ਬਾਥਰੂਮ ਬਣਾਇਆ ਸੀਗਾ, ਪਹਿਲਾਂ ਬਾਥਰੂਮ ਹੈ ਜਿਹੜਾ ਬਿਲਕੁਲ ਦੀ ਛੱਤ ਹੈ ਜਿਹੜੀ ਪੁਰਾਣੀ ਹੁੰਦੀ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਾਨਿਆਂ ਦੀ ਛੱਤ ਹੁੰਦੀ ਹੈ ਜਿਹੜੀ, ਉਹ ਸੀਗੀ। ਫਿਰ ਬੀਬੀ ਨੇ ਬਾਥਰੂਮ ਨਵਾਂ ਬਣਾਇਆ ਸੀ। ਤੇ ਜਦੋਂ ਇਹ ਬਾਥਰੂਮ ਬਣਾਇਆ ਸੀ ਨਾ, ਤੇ ਉਦੋਂ ਟੈਂਕੀ ਹੈ ਜਿਹੜੀ ਉਹ ਇੱਥੇ ਇੱਕ ਵੀਰਾ ਗਾ ਉਹਨਾਂ ਦੇ ਬਾਥਰੂਮ ਸੀ, ਉਹਨਾਂ ਤੋਂ ਲੈਤੀ ਸੀ ਬੀਬੀ ਨੇ, ਅੱਧ ਮੁੱਲ 'ਚ ਲੈ ਲਈ ਸੀ। ਉਹਦਾ ਢੱਕਣਾ ਧੁੱਪ ਨਾਲ ਵੀ ਤੁਹਾਨੂੰ ਪਤਾ ਜੀ ਪਲਾਸਟਿਕ ਦੀ ਟੈਂਕੀਆਂ ਦੇ ਢੱਕਣ ਆ ਜਿਹੜੇ ਧੁੱਪ ਨਾਲ ਕਿੰਨੇ ਖ਼ਰਾਬ ਹੋ ਜਾਂਦੇ ਆ। ਇੱਧਰ ਮੈਂ ਪੌੜੀ 'ਤੇ ਚੜ੍ਹੀ ਜਾਂਦੀ ਸੀਗੀ, ਸੋ ਇੱਥੋਂ ਨਾ ਆਵਾਜ਼ ਬਿਲਕੁਲ ਕਲੀਅਰ ਨਹੀਂ ਆਈ, ਨਹੀਂ ਮੈਂ ਤੁਹਾਨੂੰ ਨੈਚੁਰਲ ਨਾਨੀ ਦੋਤੀ ਦੀ ਸਾਡੀ ਆਵਾਜ਼ ਸੁਣਾਉਂਦੀ। ਤੇ ਉਧਰ ਜਿਹੜੀ ਟੂਟੀ ਹੈ ਬੀਬੀ ਕਿ ਉਹ ਆ ਗਈ ਸੀਗੀ, ਕਿਉਂਕਿ ਟੂਟੀ ਨਾਲ ਟੈਂਕੀ ਭਰਦੀ ਹੈ। ਤੇ ਮੈਂ ਬੀਬੀ ਨੂੰ ਕਿਹਾ ਹਾਏ ਬੀਬੀ ਮੈਂ ਡਿੱਗ ਪੂੰ, ਹਾਏ ਮੈਂ ਡਿੱਗ ਪੂੰ, ਤੂੰ ਫੜ ਲਾ ਪੌੜੀ। ਤੇ ਮੈਨੂੰ ਡਰ ਲੱਗੀ ਜਾਂਦਾ ਸੀ ਕਿਉਂਕਿ ਬਹੁਤ ਟਾਈਮ ਹੋ ਗਿਆ ਮੈਂ ਕਦੇ ਇਹ ਵਾਲੀ ਪੌੜੀ ਇਸ ਤਰ੍ਹਾਂ ਵੀ ਮੈਂ ਪੌੜੀ 'ਤੇ ਕੋਠੇ 'ਤੇ ਚੜ੍ਹਨ ਵਾਸਤੇ ਯੂਜ਼ ਨਹੀਂ ਕੀਤੀ ਗੀ। ਤੇ ਮੈਂ ਤਾਂ ਆਖਿਆ ਬੀਬੀ ਮੈਂ ਤਾਂ ਭੁੱਲ ਹੀ ਗਈ ਇਸ ਤਰ੍ਹਾਂ ਪੌੜੀ 'ਤੇ ਚੜ੍ਹਨਾ। ਤੇ ਬੀਬੀ ਕਹਿੰਦੀ ਨਹੀਂ ਤੂੰ ਚੜ੍ਹ ਜਾਏਂਗੀ, ਐਵੇਂ ਡਰੀ ਜਾਂਦੀ ਹੈ, ਤੂੰ ਚੱਲ ਇੱਕ ਪੈਰ ਤਾਂ ਰੱਖ ਐਂ ਕਰਦੀ ਕਰਾਉਂਦੀ ਮੈਨੂੰ ਨਹੀਂ ਪਤਾ ਲੱਗਿਆ ਮੈਂ ਕਦੋਂ ਕੋਠੇ 'ਤੇ ਚੜ੍ਹ ਗਈ। ਤੇ ਪਰ ਮੇਰਾ ਮਤਲਬ ਮਨ ਡਰੀ ਜਾਂਦਾ ਸੀ। ਤੇ ਪਰ ਮੈਨੂੰ ਆਏ ਵੀ ਸੀ ਵੀ ਮੇਰੀ ਉੱਧਰ ਵੀਡੀਓ ਲੱਗੀ ਪਈ ਹੈ, ਮੈਂ ਤੁਹਾਡੇ ਨਾਲ ਵੀਡੀਓ ਵੀ ਹੈ ਜਿਹੜਾ ਤੁਹਾਡੇ ਨਾਲ ਬਲੌਗ ਸ਼ੇਅਰ ਕਰਨਾ। ਫਿਰ ਮੇਰੇ ਇੱਕ 'ਚ ਅਲੱਗ ਹੀ ਮੇਰੇ 'ਚ ਇੱਕ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਜਨੂਨ 'ਚ ਆ ਗਿਆ ਵੀ ਨਹੀਂ ਮੈਂ ਵੀਡੀਓ ਵੀ ਸ਼ੂਟ ਕਰਨੀ, ਚਲੋ ਚੜ੍ਹ ਜਾਈਏ ਪੌੜੀ 'ਤੇ, ਵੀ ਡਰ ਡੁਰ ਕਿਧਰੇ ਹੀ ਭੱਜ ਗਿਆ ਪਤਾ ਹੀ ਨਹੀਂ ਲੱਗਿਆ। ਲਓ ਜੀ ਫਾਈਨਲੀ ਹੈ ਜਿਹੜਾ ਆਪਾਂ ਕੋਠੇ 'ਤੇ ਚੜ੍ਹ ਗਏ ਹਾਂ ਹੁਣ, ਅਤੇ ਟੈਂਕੀ ਦੀ ਸਰਵਿਸ ਕਰਾਂਗੇ ਜਿੰਨੀ ਕੁ ਹੋ ਪਾਊਗੀ। ਤੇ ਜਦੋਂ ਮੈਂ ਦੇਖਿਆ ਕੋਠੇ 'ਤੇ ਜਾ ਕੇ ਟੈਂਕੀ ਦਾ ਜਿਹੜਾ ਢੱਕਣ ਸੀ ਉਹਦੇ ਕੀਤੇ ਪਏ ਸੀ ਜੀ 3-4 ਟੁਕੜੇ, ਵਿੱਚ ਅੱਧਾ ਢੱਕਣ ਸਿੱਟਿਆ ਪਿਆ ਸੀ। ਪਹਿਲਾਂ ਹੀ ਵਿਚਾਰੀ ਬੀਬੀ ਨੇ ਆ ਜਿਹੜਾ ਤਾਰਾਂ ਨਾਲ ਬੰਨੀ ਸੀਗੀ ਟੈਂਕੀ ਵੀ, ਇਹ ਨਾ ਇੱਕ ਨਾ ਅਲੱਗ ਹੀ ਤਰੀਕੇ ਨਾਲ ਇਹਦੀ ਫਿਟਿੰਗ ਹੁੰਦੀ ਹੈ ਟੈਂਕੀ ਦੇ, ਇਹਦੇ ਵਿੱਚ 2 ਸਾਈਡਾਂ 'ਤੇ ਨਟ ਜੇ ਫਿੱਟ ਹੁੰਦੇ ਆ ਪਲਾਸਟਿਕ ਦੇ, ਤੇ ਉਸ ਤਰ੍ਹਾਂ ਫਿਟਿੰਗ ਕੀਤੀ ਸੀ। ਪਰ ਉਹ ਨਟ ਟੁੱਟ ਚੁੱਕੇ ਸੀ, ਬੀਬੀ ਵਰਗਿਆਂ ਨੇ ਤਾਰ ਨਾਲ ਫਿੱਟ ਕੀਤੀ ਹੋਈ ਆ ਸੀਗਾ ਢੱਕਣ। ਤੇ ਬੀਬੀ ਨੇ ਮੈਨੂੰ ਸੋਟੀ ਫੜਾਤੀ ਸੀ ਨਿੱਕੀ ਜਿਹੀ, ਬੀਬੀ ਕਹਿੰਦੀ ਤੂੰ ਸੋਟੀ ਨਾ ਕੱਢ ਲਾ। ਮੈਨੂੰ ਤਕਰੀਬਨ ਆ ਜਿਹੜੇ ਮੈਨੂੰ ਲੱਗਦਾ 7-8 ਮਿੰਟ ਲੱਗ ਗਏ। ਜਦੋਂ ਮੈਂ ਢੱਕਣ ਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਆਇਆ ਕਰਾਂ ਖਿੱਚ ਕੇ, ਉਹ ਫੇਰ ਵਿੱਚ ਡਿੱਗ ਪਿਆ ਕਰੇ, ਉਹ ਫੇਰ ਵਿੱਚ ਡਿੱਗ ਪਿਆ ਕਰੇ। ਮਸਾਂ ਉਹ ਦੇਖੋ ਜੀ ਇੱਕ ਟੁਕੜਾ ਮੈਂ ਕੱਢਤਾ ਢੱਕਣ ਦਾ। ਸੋ ਇਸ ਤਰ੍ਹਾਂ ਮੈਂ ਟੁਕੜੇ ਜਿਹੜੇ ਢੱਕਣਾਂ ਦੇ ਹੌਲੀ ਹੌਲੀ ਕੱਢੇ ਟੈਂਕੀ ਦੇ ਵਿੱਚੋਂ। ਤੇ ਫਿਰ ਬੀਬੀ ਕਹਿੰਦੀ ਆਪਾਂ ਸ਼ਹਿਰ ਚੱਲਾਂਗੇ ਤੇ ਫਿਰ ਉੱਥੋਂ ਢੱਕਣ ਲੈ ਕੇ ਆਵਾਂਗੇ, ਉਹਨਾਂ ਚਿਰ ਤੂੰ ਐਂ ਕਰ ਵੀ ਇਹਦਾ ਕੋਈ ਇੰਤਜ਼ਾਮ ਕਰ ਦੇ ਵੀ ਜਿਹੜੀ ਟੈਂਕੀ ਹੈ ਇਸ ਤਰ੍ਹਾਂ ਨੰਗੀ ਤਾਂ ਆਪਾਂ ਰੱਖ ਨਹੀਂ ਸਕਦੇ। ਤੇ ਫਿਰ ਬੀਬੀ ਨੇ ਮੈਨੂੰ ਗੱਟਾ ਲਿਆ ਕੇ ਦਿੱਤਾ ਦੇਖੋ। ਤੇ ਮੈਂ ਬੀਬੀ ਨੂੰ ਕਿਹਾ ਸੀ ਬੀਬੀ ਆਪਾਂ ਇਹਨੂੰ ਗੋਲ ਗੋਲ ਕੱਟ ਕੇ ਇਸ ਤਰ੍ਹਾਂ ਲਾ ਦਿੰਦੇ। ਬੀਬੀ ਕਹਿੰਦੀ ਨਹੀਂ ਤੂੰ, ਮੈਂ ਕੱਪੜੇ ਦੇ ਨਾ ਬੀਬੀ ਮਤਲਬ ਉਹ ਸਿਉਣੀ ਬੈਠੀ ਹੈ, ਰੱਸੀਆਂ ਬਣਾਈ ਬੈਠੀ ਆ। ਤੇ ਉਹ ਬੀਬੀ ਨੇ ਮੈਨੂੰ ਫਿਰ ਫੜਾਤੀਆਂ। ਤੇ ਬੀਬੀ ਕਹਿੰਦੀ ਤੂੰ 4 ਸਫੇਰੇ ਆ ਜਿਹੜਾ ਗੱਟਾ ਰੱਖ ਕੇ ਤੇ ਇਹਦੇ ਲਪੇਟ ਦੇ, ਤੇ ਘੇਰਾ ਆਏ ਹੈਗਾ ਵੀ ਚਲੋ ਇਹਦਾ ਐਂ ਹੋ ਜੂਗਾ ਵੀ ਟੈਂਕੀ ਨੰਗੀ ਨਹੀਂ ਗੀ ਤੇ ਵੀ ਕੁਛ ਜਾਨਵਰ ਵਿੱਚ ਮੂੰਹ ਨਾ ਪਾਊਗਾ ਕੋਈ। ਉਦੋਂ ਤੱਕ ਕਹਿੰਦੀ ਆਪਾਂ ਸ਼ਹਿਰੋਂ ਲੈ ਆਵਾਂਗੇ। ਤੇ ਇੱਧਰ ਮੈਂ ਹਰਫ ਨੂੰ ਕਹਿੰਦੀ ਸਿਰਫ ਕੈਂਚੀ ਲਿਆ ਕੇ ਦੇ ਮੈਨੂੰ, ਤੇ ਵੀ ਮੈਂ ਜਿੰਨਾ ਕੁ ਮੈਨੂੰ ਚਾਹੀਦਾ ਗਾ ਕੱਪੜਾ ਤੇ ਉਨਾ ਕੁ ਮੈਂ ਬੰਨਣ ਵਾਸਤੇ ਇਹਨੂੰ ਕੱਟ ਲੂੰਗੀ। ਤੇ ਧੁੱਪ ਬਹੁਤ ਸੀਗੀ। ਤੇ ਦੂਜੀ ਗੱਲ ਇਹ ਜੀ ਇੱਥੇ ਆ ਦੇਖੋ ਮੌਂਕੀ ਮੈਂ ਭਜਾਈ ਜਾਂਦੀ ਸੀ, ਬਹੁਤ ਆਈ ਜਾਂਦੇ ਸੀ ਇੱਧਰ ਨੇੜੇ ਤੇੜੇ, ਇੰਨਾ ਲੜੀ ਜਾਂਦੇ ਸੀ ਮੇਰੇ ਪੈਰਾਂ 'ਤੇ, ਇੰਨੀਆਂ ਜ਼ਿਆਦਾ ਕੀੜੀਆਂ ਲੜਨ ਲੱਗ ਗਈਆਂ ਨਾ ਇੱਥੇ। ਮਤਲਬ ਉਹ ਵਾਲੀਆਂ ਕੀੜੀਆਂ ਨਹੀਂ ਜਦੋਂ ਆਪਣਾ ਪੈਰ ਸੌਂ ਜਾਂਦਾ, ਉਹ ਨਹੀਂ ਜੀ, ਕੀੜੀਆਂ ਇੱਥੇ ਫਿਰਦੀਆਂ ਸੀ ਕਾਲੀਆਂ ਜਿਹੀਆਂ ਤੇਜ਼ ਤੇਜ਼ ਭੱਜਦੀਆਂ ਨਾ ਕੀੜੀਆਂ, ਬਹੁਤ ਜ਼ਿਆਦਾ ਫਿਰਦੀਆਂ ਸੀ ਕੋਠੇ 'ਤੇ। ਤੇ ਇੱਧਰ ਹਰਫ ਮੈਨੂੰ ਕੈਂਚੀ ਫੜਾਉਂਦਾ ਸੀ, ਪਰ ਹਰਫ ਤੋਂ ਤਾਂ ਨਹੀਂ ਚੜਿਆ ਗਿਆ, ਡਰਦਾ ਸੀ। ਤੇ ਉਸ ਤੋਂ ਬਾਅਦ ਜਦੋਂ ਮੈਂ ਇਹ ਫਿੱਟ ਕਰਤਾ ਸੀਗਾ ਨਾ ਉੱਪਰ ਗੱਟਾ, ਤੇ ਫਿਰ ਉਸ ਤੋਂ ਬਾਅਦ ਇਹ ਕੋਠੇ 'ਤੇ ਜਿਹੜਾ ਬਾਥਰੂਮ 'ਤੇ ਇੰਨਾ ਜ਼ਿਆਦਾ ਘਾਹ ਹੋਇਆ ਪਿਆ ਸੀਗਾ, ਦੇਖੋ ਤੁਹਾਨੂੰ ਪਿੱਛੇ ਉਹ ਨਿੰਮ ਹਿਲਦਾ ਦਿਸੀ ਜਾਂਦਾ ਨਾ, ਉੱਥੇ ਮੌਂਕੀ ਬਹੁਤ ਜ਼ਿਆਦਾ ਬੈਠੇ ਆ। ਇਸ ਤਰ੍ਹਾਂ ਹੀ ਸਾਰੇ ਇੰਨੇ ਰਹਿੰਦੇ ਆ ਇੱਥੇ। ਤੇ ਬਹੁਤ ਜ਼ਿਆਦਾ ਘਾਹ ਹੋਇਆ ਪਿਆ ਸੀਗਾ। ਮੈਂ ਕਿਹਾ ਚਲੋ ਮੈਂ ਘਾਹ ਨੂੰ ਜਿਹੜਾ ਖੁਰਚਦਾ ਵੀ ਕੋਠਾ ਸਾਫ਼ ਕਰਦੇ ਹਾਂ ਤੇ ਪਾਣੀ ਨਾ ਖੜ ਜੇ। ਫਿਰ ਮੈਂ ਬਾਅਦ ਵਿੱਚ ਉਹ ਵੀਡੀਓ ਮੈਥੋਂ ਬਣੀ ਨਹੀਂ ਗਈ ਜੀ, ਕਿਉਂਕਿ ਬਹੁਤ ਜ਼ਿਆਦਾ ਧੁੱਪ ਆ ਗਈ ਸੀਗੀ। ਤੇ ਐਂ ਫਿਰ ਜਾਂ ਤਾਂ ਕੰਮ ਹੁੰਦਾ ਜਾਂ ਵੀਡੀਓ ਬਣਾਈ ਜਾਂਦੀ ਆ। ਸੋ ਇਸ ਤਰ੍ਹਾਂ ਦੇ ਕਈ ਕੰਮ ਹੁੰਦੇ ਆ ਜਦੋਂ ਨਾਨੀ ਦੇ ਘਰ ਜਾਂਦੇ ਆ ਤਾਂ ਫਿਰ ਉਹ ਕੰਮ ਧੰਦੇ ਕਰਕੇ ਆਉਣੇ ਆ। ਇਹ ਬਾਥਰੂਮ ਦੀ ਸਫਾਈ ਕਰਨ ਵਾਲੀ ਸੀਗੀ। ਬੀਬੀ ਕਹਿੰਦੀ ਮੇਰਾ ਪੈਰ ਤਿਲਕ ਜੂਗਾ ਵੀ ਮੈਥੋਂ ਇਹ ਸਫਾਈ ਨਹੀਂ ਕੀਤੀ ਜਾਂਦੀ। ਫਿਰ ਇਹ ਬਾਥਰੂਮ ਦੀ ਬੁਰਸ਼ ਹੈ ਜਿਹੜਾ ਤਾਰਾਂ ਵਾਲਾ, ਉਹਦੇ ਨਾਲ ਸਫਾਈ ਕੀਤੀ ਸਾਰੀ, ਜਿਹੜੀ ਹਰੇ ਵਈ ਜੰਮੀ ਪਈ ਸੀ ਉਹ ਲਾਹੀ। ਫਿਰ ਜਿੱਥੇ ਭਾਂਡੇ ਸਾਫ਼ ਕਰਦੀ ਹੈ ਬੀਬੀ, ਬਰਤਨ ਸਾਫ਼ ਕਰਦੀ ਹੈ ਚੌਂਤਰੇ, ਤੇ ਉੱਥੋਂ ਤਾਰਾਂ ਵਾਲੇ ਬੁਰਸ਼ ਨਾਲ ਸਾਫ਼ ਕੀਤਾ। ਸਾਰਾ ਕੰਮ ਧੰਦਾ ਕੀਤਾ, ਗੋਹਾ ਕੂੜਾ ਵੀ ਸਾਫ਼ ਕਰਦੇ ਹਾਂ ਜੀ, ਸਭ ਨਾਨੀ ਦੇ ਘਰ ਦੇ ਵਿੱਚ ਕੰਮ ਕਰਦੇ ਹਾਂ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ।
ਪਰ ਕਈ ਲੋਕ ਮੈਨੂੰ ਕਹਿ ਦਿੰਦੇ ਆ ਵੀ ਤੁਸੀਂ ਨਾਨੀ ਦੇ ਘਰ ਜਾਂਦੇ ਹੋ ਤਾਂ ਤੁਸੀਂ ਵੀਡੀਓ ਬਣਾ ਕੇ ਮੋੜ ਆਉਂਦੇ ਹੋ, ਹੋਰ ਤੁਸੀਂ ਕੁਛ ਵੀ ਨਹੀਂ ਕਰਦੇ। ਜਿਹੜੇ ਮੇਰੇ ਵਿਊਵਰ ਮੈਨੂੰ ਪਿਆਰ ਨਾਲ ਸੁਜੈਸਟ ਕਰਦੇ ਆ ਵੀ ਤੁਸੀਂ ਆਹ ਸਫਾਈ ਕਰਦੇ ਉਹ ਕਰਦੇ, ਉਹਨਾਂ ਦਾ ਮੈਂ ਕਦੇ ਗੁੱਸਾ ਨਹੀਂ ਕੀਤਾ, ਨਾ ਹੀ ਮੈਨੂੰ ਗੁੱਸਾ ਆਉਂਦਾ ਜੀ। ਸੁਜੈਸ਼ਨ ਦਿਆ ਕਰੋ। ਪਰ ਜਿਹੜੇ ਇੱਕ ਐਟੀਟਿਊਡ ਦੇ ਵਿੱਚ ਕਮੈਂਟ ਕਰਕੇ ਕਹਿੰਦੇ ਆ, ਜਿਵੇਂ ਆਪਾਂ ਕਹਿ ਦਿੰਦੇ ਕਿਸੇ ਨਾਲ ਬਾਹਲੀ ਆਪਾਂ ਵੀ ਨਫ਼ਰਤ ਜੀ ਕਰਦੇ ਨੇ, ਉਸ ਤਰ੍ਹਾਂ ਕਮੈਂਟ ਕਰਦੇ ਆ ਨਾ, ਮੈਂ ਉਹਨਾਂ ਨੂੰ ਰਿਪਲਾਈ ਕਰਨਾ ਚਾਹੁੰਦੀ ਹਾਂ ਵੀ ਕੰਮ ਸਾਰੇ ਕਰਦੇ ਆ ਜੀ, ਮੈਨੂੰ ਵੀਡੀਓ ਬਣਾ ਕੇ ਦਿਖਾਉਣ ਦੀ ਲੋੜ ਨਹੀਂ ਗੀ। ਸੋ ਮੈਨੂੰ ਨਹੀਂ ਲੱਗਦਾ ਵੀ ਮੈਂ ਹਰ ਇੱਕ ਕੰਮ ਦੀ ਵੀਡੀਓ ਬਣਾਵਾਂ, ਕਿਉਂਕਿ ਘਰ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਕੰਮ ਹੁੰਦੇ ਆ ਜਿਹੜੇ ਕਿ ਆਪਾਂ ਨੂੰ ਕਾਹਲੀ ਕਾਹਲੀ ਦੇ ਵਿੱਚ ਵੀ ਕਰਨੇ ਪੈਂਦੇ ਆ, ਅਤੇ ਜਾਂ ਫਿਰ ਕਿਤੇ ਛਾਂ ਨਹੀਂ ਹੁੰਦੀ, ਧੁੱਪ ਹੁੰਦੀ, ਆਪਾਂ ਨੂੰ ਇਹ ਹੁੰਦਾ ਵੀ ਸ਼ਾਮ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦਈਏ। ਬਾਕੀ ਕੋਈ ਇਹ ਥੋੜ੍ਹੀ ਹੈ ਵੀ ਮੈਂ ਕੋਈ ਬਗਾਨੇ ਘਰ ਦਾ ਕੰਮ ਕਰਦੀ ਹਾਂ ਵੀ ਮੈਨੂੰ ਕਿਸੇ ਨੂੰ ਪ੍ਰੂਫ ਕਰਨ ਦੀ ਲੋੜ ਹੈ ਵੀ ਹਾਂ ਮੈਂ ਆਪਦੇ ਨਾਨਕੇ ਗਈ ਹਾਂ ਤਾਂ ਕੰਮ ਕਰਦੀ ਹਾਂ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਕੰਮ ਧੰਦਾ ਤਾਂ ਹੁਣ ਜਦੋਂ ਆਪਦੇ ਘਰੇ ਕਰਦੇ ਹਾਂ ਤਾਂ ਫਿਰ ਜਦੋਂ ਨਾਨਕੇ ਜਾਂਦੇ ਹਾਂ ਤਾਂ ਫਿਰ ਉੱਥੇ ਵੀ ਕਰਨੇ ਪੈਂਦੇ ਆ। ਬਾਕੀ ਜੀ ਜਦੋਂ ਕੋਈ ਸਾਫ਼ ਸਫਾਈ ਕਰਨ ਵਾਲੀ ਹੁੰਦੀ ਹੈ, ਕਿਸੇ ਜਗ੍ਹਾ 'ਤੇ ਵੀ ਆਪਾਂ ਜਾਈਏ, ਕਿਸੇ ਵੀ ਰਿਸ਼ਤੇਦਾਰੀ 'ਚ ਜਾਂਦੇ ਹਾਂ ਜਾਂ ਆਪਾਂ 1-2 ਦਿਨ ਲਾਉਣ ਜਾਂਦੇ ਹਾਂ ਉੱਥੇ, ਅਤੇ ਆਪਾਂ ਨੂੰ ਲੱਗਦਾ ਵੀ ਇੱਥੇ ਸਫਾਈ ਕਰਨ ਵਾਲੀ ਹੈ ਜਾਂ ਉਹ ਜਗ੍ਹਾ ਕਲੀਨ ਕਰਨ ਵਾਲੀ ਹੈ, ਤਾਂ ਆਪਾਂ ਜ਼ਰੂਰ ਹੈ ਜਿਹੜਾ ਝਾੜੂ ਚੱਕਦੇ ਹਾਂ ਤਾਂ ਆਪਾਂ ਸਫਾਈ ਕਰਨ ਲੱਗਦੇ ਹਾਂ, ਆਪਾਂ ਮਦਦ ਕਰਾਉਂਦੇ ਹਾਂ ਅਗਲੇ ਦੀ। ਜੇ ਆਪਾਂ ਕਿਸੇ ਵੀ ਭੈਣ ਭਾਈ ਕੋਲ ਜਾਂਦੇ ਹਾਂ, ਆਪਾਂ ਇੱਕ ਰਾਤ ਵੀ ਲਾ ਕੇ ਆਉਣਾ ਤਾਂ ਦੂਜੇ ਦਿਨ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਝਾੜੂ ਚੱਕ ਕੇ ਝਾੜੂ ਲਗਵਾ ਦਈਏ, ਉਹਨਾਂ ਦੀ ਹੈਲਪ ਕਰਾ ਦਈਏ। ਸੋ ਇਸ ਤਰ੍ਹਾਂ ਦੇ ਕੰਮ ਧੰਦੇ ਹੁੰਦੇ ਆ ਜੀ ਜਿਹੜੇ ਮੈਂ ਕਰਦੀ ਹੁੰਦੀ ਹਾਂ। ਆਪਦੇ ਨਾਨਕੇ ਘਰ ਜਾ ਕੇ ਕੱਪੜੇ ਲੀੜੇ ਵੀ ਧੋਣੀ ਆ, ਸਾਫ਼ ਕਰਦੀ ਹਾਂ। ਪਰ ਜਦੋਂ ਕੈਮਰਾ ਐਡਜਸਟ ਕਰਕੇ ਮੈਂ ਰੱਖ ਲੈਂਦੀ ਹਾਂ, ਜੇ ਤਾਂ ਮੇਰੇ ਯਾਦ ਆ ਜਾਂਦਾ ਤਾਂ ਮੈਂ ਕੈਮਰਾ ਰੱਖ ਲੈਂਦੀ ਹਾਂ ਅਤੇ ਵੀਡੀਓ ਬਣ ਜਾਂਦੀ ਆ। ਜੇਕਰ ਮੈਨੂੰ ਕਾਹਲੀ ਹੁੰਦੀ ਹੈ, ਬੀਬੀ ਨੇ ਹੋਰ ਵੀ ਕੰਮ ਧੰਦੇ ਕਈ ਕਰਨੇ ਹੁੰਦੇ ਆ ਅਤੇ ਮੈਨੂੰ ਵੀ ਕੰਮ ਧੰਦੇ ਹੁੰਦੇ ਆ, ਫਿਰ ਮੈਨੂੰ ਇਹ ਨਹੀਂ ਹੁੰਦਾ, ਮੈਨੂੰ ਇਹ ਨਹੀਂ ਲੱਗਦਾ ਵੀ ਮੈਂ ਵੀਡੀਓ ਬਣਾਵਾਂ। ਵੀਡੀਓ ਬਣਾਉਣੀ ਮੈਨੂੰ ਕੋਈ ਜ਼ਰੂਰੀ ਲੱਗਦੀ ਹੈ, ਕਿਉਂਕਿ ਮੈਨੂੰ ਐਂ ਹੁੰਦਾ ਵੀ 1-2 ਦਿਨ ਮੈਂ ਆਈ ਹਾਂ, ਜਿਹੜਾ ਕੰਮ ਧੰਦਾ ਜ਼ਰੂਰੀ ਕਰਨ ਵਾਲਾ ਪਹਿਲਾਂ ਉਹ ਕਰਵਾ ਦਿਆਂ। ਸੋ ਹਾਂ, ਕੁਛ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਹੁਣ ਜਿਵੇਂ ਇਹ ਢੱਕਣ ਤੋੜਿਆ ਸੀਗਾ, ਇਹ ਸਾਡੀ ਲਾਈਫ ਦੇ ਵਿੱਚ ਇਸ ਤਰ੍ਹਾਂ ਦੀਆਂ ਕੁਛ ਨਿੱਕੀਆਂ ਮੋਟੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਜਾਂ ਕੁਛ ਵੀ ਹਾਸੀ ਖੁਸ਼ੀ ਦੇ ਪਲ ਹੁੰਦੇ ਉਹ ਤੁਹਾਡੇ ਨਾਲ ਸ਼ੇਅਰ ਕਰਨੇ ਹੁੰਦੇ। ਇਸ ਤਰ੍ਹਾਂ ਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰਨਾ ਹੁੰਦਾ, ਉਹ ਆਪਾਂ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਐਂਡ ਇਹ ਮੇਰਾ ਰਿਪਲਾਈ ਸੀਗਾ ਜੀ। ਮੇਰੇ ਬਹੁਤ ਜ਼ਿਆਦਾ ਜਿਹੜੇ ਮੇਰੇ ਹੇਟਰ ਬਣ ਚੁੱਕੇ ਹੈ ਜੀ। ਐਂਡ ਥੈਂਕ ਯੂ ਸੋ ਮਚ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਵਾਸਤੇ। ਥੈਂਕ ਯੂ ਜੀ। ਨੈਕਸਟ ਵੀਡੀਓ ਨਾਲ ਮਿਲਾਂਗੇ।